इस हवेली च अज भी रेंदे भाई साहिब जीत सिंह जी। सीने चो लंघ गया, गुरबख्श सिंह हुणा दी मौत हो गई। ओ ते कंध सारी वधिया दिखाई दे रही है। उन्हां नूं धक्के नाल खूह च सुट के ते इन्हां लोकां नूं मार दित्ता। सिखां बारे कहा जाता है कि ये इतिहास ते भली भांत बनाउणा जाणदे हन, पर इतिहास नूं सांभणा ये नहीं जाणदे। संगत जी, अज तुहाडे नाल 240 साल पहलां वापरे एक बड़े वड्डे इतिहास की सांझ पाउण लगे हाँ। बटाले शहर तो जिहड़ा महिते वाला रस्ता जाता है, उत्थे अमो नंगल नां दा अड्डा आउंदा है। नहर ते नाल नाल पहलां रस्ता मुड़ जाइए तो सेखवां पिंड लंघ के अगे जहादपुर आउंदा है। जहादपुर पिंड विच पहुंचिए तां स्कूल है प्राइमरी, उहदे बिल्कुल लागे असीं खेतां च खड़े हाँ। थोड़ी जी इतिहास की पहलां तुहाडे नाल सांझ पाउंदे हाँ। समा सी जदों मिसलां दा राज सी इस पंजाब विच। श्री हरगोबिंदपुर वल सरदार जस्सा सिंह रामगढ़िया सी, बटाले च कन्हैये सीगे, और इधर सीगे महाराजा रणजीत सिंह दे पिता महा सिंह जी। महा सिंह ते जय सिंह दा आपस च झगड़ा होया सी जम्मू दी एक लड़ाई तो लैके। वह झगड़ा इन्ना वध गया कि महा सिंह ने जस्सा सिंह रामगढ़िए नूं सद्या, संसार चंद कांगड़े वाले नूं सद्या कि आओ तिने रल के कन्हैया मिसल दा लक भन्नदे हाँ। इन्हां तिन्हां ने रल के बटाले दे उत्ते हमला कीता। हुण इह जंग आम तौर पर कहा जाता कि अचल साहब लागे लड़ी गई, पर सरदार करम सिंह हिस्टोरीयन ने थां लभ्या कि असल विच जंग इस जहादपुर पिंड विच लड़ी गई सी। हुण उधरों उह तिन दो मिसलां ते संसार चंद कट्ठे हो के आ गए, इधरों कल्ली मिसल कन्हैया मिसल जय सिंह दा पुत्तर गुरबख्श सिंह लड़न वास्ते आया। इसे थां ते जंग दे मैदान विच असी खड़े हाँ। इत्थे जंग होई, जंग बहुत भारी सी, कदी किसे दा पलड़ा भारी हो जांदा सी कदी किसे दा, पर अखीर एक तीर आया जिहड़ा कन्हैया मिसल दा कहिंदे लक तोड़दा होया इस गुरबख्श सिंह दे सीने चो लंघ गया। गुरबख्श सिंह हुणा दी मौत हो गई। इत्थों खबर बड़ी तेजी दे नाल बटाले पहुंची। गुरबख्श सिंह की पत्नी सी सदा कौर। सदा कौर नूं दस्या तू लुट्टी गई, तेरा पति शहीद हो गया जंग दे विच। ओ रोई नहीं संगत जी, उसे वेले उस जिहड़ा सुनेहा देण आया सी उहदा ही घोड़ा फड़ के उसे वेले घोड़ा दड़ा के आप इत्थे पहुंची। आण के वेख्या पति की लाश पई हुई है, लहू दे विच लत पत, अपने पति का कमर कस्सा खोलिया, वो अपने लक ते बन लिया ते अपनी चुन्नी दी आप दस्तार बना ली ते कहिंदी हुण मैं इस कमान संभालांगी मिसल दी। ओ महाराणी जिन्हों कह दिंदे असीं सदा कौर, राणी सदा कौर, सरदारनी सदा कौर, उहदे महल दी वीडियो असीं बटाले पहलां पाई सीगी। उसने इत्थों अपने पति दी लाश वापस लै के गई। बटाले जाके उहदा संस्कार कीता गया। दसदे हन जिथे हुण भूतनाथ दा मंदर है हंसली दे लागे, उत्थे संस्कार होया सी ते उन्हां दी यादगार जिहड़ी कुछ समा पहलां कुछ शरारती लोकां ने खत्म कर दित्ती। हुण गुरबख्श सिंह दी मौत, इकलौता पुत्तर सी उहदे पिता जय सिंह दा ते हौसला ही टुट गया कि मेरा पुत्तर चढ़ाई कर गया, पर इस कन्हैया मिसल नूं संभालिया राणी सदा कौर ने। उहदी इकलौती धी सीगी महताब कौर। महताब कौर दा रिश्ता उहने भावें लड़ाई शुकर चक्कियां नाल होई सी, फिर भी उन्हें महा सिंह दे पुत्र रणजीत सिंह दे नाल अपनी धी का रिश्ता कर दिता। फिर दो मिसलां कट्ठियां हो गई, इन्हें अपनी कन्हैया मिसल नूं ताकतवर बना लिया। समा पा के महा सिंह भी चढ़ाई कर गए तो रणजीत सिंह हुणा दे हाथ आ गई सुकर चक्की मिसल। वह भी छोटी उम्र है, महताब कौर की भी छोटी उम्र है। हुण दोवें ही मिसलां नूं संभालदी सीगी सदा कौर। जे कह लईए कि एक बच्चा सी रणजीत सिंह, उसनूं शेरे पंजाब महाराजा रणजीत सिंह बनाउण दे जिहड़ा सारा क्रैडिट आ उह इस सरदारनी सदा कौर नूं जांदा है। इन्हें फिर रणजीत सिंह हुणां दी मदद कीती, बहुत जंगां च हिस्सा लिया। चलो उह इतिहास बहुत लम्मा है, लाहौर दे तख्त ते बिठाया, महाराजा बनाया, उह वखरा पक्ष सी, पर असीं जिथे आए हाँ आओ तुहानूं थां दिखाउण लगे हाँ। इत्थे बारांदरी बनाई सी उहने अपने पति दी याद च, और दस दे इत्थे एक सरोवर जां तलाब भी सी ते इत्थे एक खूह भी सी ते पिंड दे वीर भी कुछ आए आ, आपां तुहानूं उस थां दे दर्शन कराउंदे हां। पहले नंबर ते वीर सरवण सिंह खड़े आ, इह अमो नगल दे अड्डे तों ही साडे नाल आए, इसे पिंड दे वसनीक आ। बाकी होर वीर भी आ गए, गुरचरण भाजी ते अपने नाल ही यात्रा कर रहे आ गुरु साहिब दी कृपा नाल।
आओ वीरो सानू अपने पिंड दी थां दिखाओ जी। आ देखो जी दरख्तां दी एक झिड़ी है, बेरी मैनू इत्थों दिखाई दे रही है, टाली दिखाई दे रही है, एक पिपल दिखाई दे रहा है। आपां हुण उत्थे जा के ते निशानियां को लभदे आ। एक जी खूह दसदे आ किते, इत्थे एक जी खूह सी आ शायद नीवां थां जिहड़ा इही थां ते होवेगा। इत्थे खूह सीगा हांजी। असल विच सरदारनी सदा कौर ने अपने पति दी याद विच इत्थे ना बनाई सी एक बारां दरी, जिहड़ी हुण वी असीं जदों इतिहास दसांगे पिंड वालिआं नूं आम तौर ते इतिहास नहीं पता हुंदा, क्योंकि 47 दे विच सारे परिवार उजड़ के उधर चले गए, इत्थे जिहड़े लोक आण के वसे नवें वसे आण के, जिवें कि तुसीं देख सकदे आ हाँ बारां दरी वाली है, पर हुण आप ही कोई इत्थे मैनूं लगदा जिवें जगह बना ली है। ओह पैली है जी पिंड वाले पासे नूं जिहड़ा हरे बरसीन तों दिखदी है ਉੱਪਰ, ਅੱਜ ਇੱਥੇ ਝੋਨਾ ਵੱਢਿਆ ਹੋਇਆ, ਇਹ ਪੈਲੀ 'ਚ ਛੱਪੜੀ ਸੀਗੀ, ਅਜੇ ਵੀ ਇੱਟਾਂ ਹੈਗੀਆਂ ਉੱਥੇ। ਹਾਂਜੀ ਇੱਟਾਂ ਹੈਗੀਆਂ ਨਾਲ, ਇੱਥੇ ਕਿਤੇ ਹੈਗੀਆਂ ਇੱਟਾਂ ਪੁਰਾਣੀਆਂ। ਇੱਥੇ ਆਹ ਵੇਖੀਏ ਤਾਂ ਆਹ ਵੇਖੋ ਛੋਟੀਆਂ ਇੱਟਾਂ ਸਾਰੀਆਂ ਨਾਨਕਸ਼ਾਹੀ ਪਈਆਂ ਹੋਈਆਂ, ਆਹ ਵੀ ਸਾਰੀ ਨਾਨਕਸ਼ਾਹੀ ਹੈ ਵਿੱਚ ਇੱਟਾਂ, ਆਹ ਵੀ ਨਾਨਕਸ਼ਾਹੀ ਇੱਟ ਹੈ। ਆਹ ਪਿੱਪਲ ਦੀਆਂ ਜੜ੍ਹਾਂ, ਨਵੀਆਂ ਵੀ ਜੜ੍ਹਾਂ ਉੱਗ ਰਹੀਆਂ, ਅਤੇ ਜੇ ਪਿੱਪਲ ਦੀਆਂ ਜੜ੍ਹਾਂ ਦੇ ਨਾਲ ਵੇਖੀਏ ਤਾਂ ਇੱਧਰ ਆਹ ਹੈਗੀਆਂ ਜੀ, ਆਹ ਵੇਖੋ ਇੱਟਾਂ, ਆਹ ਸਾਰੀ ਨਾਨਕਸ਼ਾਹੀ ਇੱਟਾਂ ਵਿੱਚ, ਅਤੇ ਬਾਕੀ ਤਾਂ ਸਾਰਾ ਖਤਮ ਹੋ ਗਿਆ, ਸਾਰਾ ਥਾਂ 'ਤੇ ਵੱਸ ਗਿਆ। ਆਹ ਦੇਖੋ ਹੁਣ ਆਹ ਕਣਕ ਬੀਜੀ ਹੋਈ ਹੈ, ਉੱਧਰ ਬਰਸੀਨ ਹੈ, ਆਹ ਤੋਰੀਆ ਹੈ ਕਿ ਪੱਠੇ ਹੈ, ਵੀ ਇਹ ਤੋਰੀਆ ਹੈ ਪਰ ਪੱਠੇ ਵੱਡ ਵੱਡ ਪਾਉਂਦੇ ਆ। ਸਾਰੀ ਪੈਲੀ ਆਲੇ ਦੁਆਲੇ ਵੱਸ ਗਈ ਹੈ, ਥੋੜ੍ਹਾ ਜਿਹਾ ਥਾਂ ਹੈ 10 ਕੁ ਮਰਲੇ ਜਿਹੜਾ ਇਸ ਵੇਲੇ ਦਰਖਤਾਂ ਦੀ ਝਿੜੀ ਛੱਡੀ ਹੋਈ ਹੈ, ਅਤੇ ਇਹੀ ਹੁਣ ਨਿਸ਼ਾਨੀ ਬਚੀ ਹੈ। ਅਤੇ ਤੁਹਾਨੂੰ ਇਤਿਹਾਸ ਨਹੀਂ ਪਤਾ ਪਿੰਡ 'ਚ ਆਮ ਤੌਰ 'ਤੇ ਪਿੰਡ 'ਚ ਲੋਕਾਂ ਨੂੰ ਵੀ ਇੱਥੇ ਕਿਉਂ ਇਹਨੂੰ ਬਾਰਾਂਦਰੀ ਕਹਿੰਦੇ ਆ? ਬਾਬੇ ਬਹੁਤ ਘੱਟ ਇਤਿਹਾਸ ਦਾ ਪਤਾ ਜੀ, ਬਹੁਤ ਘੱਟ ਪਤਾ। ਹਾਂਜੀ ਹਾਂਜੀ, ਚਲੋ ਮਹਾਰਾਜ ਕਿਰਪਾ ਕਰੇ ਆਪਾਂ ਵੀਡੀਓ ਬਣਾ ਕੇ ਪਾਵਾਂਗੇ, ਉਸ ਤੋਂ ਬਾਅਦ 'ਚ ਪਿੰਡ 'ਚ ਉਪਰਾਲਾ ਕਰੋ, ਇਸ ਥਾਂ ਨੂੰ ਸੰਭਾਲੋ ਥੋੜ੍ਹਾ ਬਹੁਤ। ਤੋਂ ਜਿਹੜੇ ਵੱਡੇ ਬਜ਼ੁਰਗ ਆ ਉਹਨਾਂ ਨੂੰ ਸ਼ਾਇਦ ਪਤਾ ਹੋਵੇਗਾ। ਆਹ ਵੀ ਮੈਂ ਪਹਿਲੀ ਵਾਰੀ ਵੇਖਿਆ ਵੀ ਘਾਹ ਜਿਹਾ ਬੀਜਿਆ ਪਸ਼ੂਆਂ ਵਾਸਤੇ, ਆਹ ਵੀਰ ਵੱਢ ਰਿਹਾ, ਅਤੇ ਆਹ ਆ ਗਏ ਜੀ ਆਪਾਂ ਜਿਹਨੂੰ ਛੱਪੜੀ ਕਹਿ ਲਓ ਸਰੋਵਰ ਕਹਿ ਲਓ, ਨਿਸ਼ਾਨੀ ਤਾਂ ਹੈ ਸੀ ਨਾ। ਹਾਂਜੀ, ਉਹ ਤਾਂ ਕੰਧ ਸਾਰੀ ਵਧੀਆ ਦਿਖਾਈ ਦੇ ਰਹੀ ਹੈ, ਗੋਲਾਈ ਸਾਰੀ ਸਾਰੀ ਨਿੱਕੀ ਇੱਟੀ ਹੈ ਉਹ ਵੀ। ਹਾਂਜੀ ਨਿੱਕੀ ਇੱਟੀ ਹੈ, ਜਿੱਧਰ ਆਪਾਂ ਖੜੇ ਇੱਧਰ ਵੀ ਹੈਗੇ। ਠੀਕ ਆ, ਹਾਂਜੀ ਵੇਖੋ, ਸੋ ਜੇ ਉੱਧਰੋਂ ਵੇਖਣੀ ਸ਼ੁਰੂ ਕਰੀ ਆ, ਉਹ ਦੇਖੋ ਇੱਟਾਂ ਦੀ ਕੰਧ ਆ ਰਹੀ ਹੈ, ਕੰਧ ਆ ਰਹੀ ਹੈ, ਇੱਥੋਂ ਗੁਲਾਈ ਵੀ ਹੈ ਕੰਧ ਦੀ, ਇੱਧਰ ਵੀ ਕੰਧ ਹੈ ਸਾਰੀ, ਅਤੇ ਤੁਰੀ ਜਾ ਰਹੀ ਆ ਉਹ ਉੱਥੋਂ ਤੱਕ ਜਿੱਥੋਂ ਤੱਕ ਢੱਠ ਨਹੀਂ ਗਈ, ਅੱਗੇ ਸਿੱਧੀ ਨਹੀਂ ਹੈਗੀ, ਫਿਰ ਅੱਗੇ ਰੋਡ ਆ ਜਾਂਦਾ, ਪਿੰਡ ਆ, ਪਿੰਡ ਦਾ ਗੁਰਦੁਆਰਾ ਸਾਹਿਬ ਹੈ। ਅਤੇ ਜਦੋਂ ਤੁਸੀਂ ਵੇਖਦੇ ਹੁੰਦੇ ਸੀਗੇ ਉਦੋਂ ਪੂਰਾ ਛੱਪੜ ਹੁੰਦਾ ਸੀ ਇੱਥੇ? ਬਾਬਾ ਜੀ ਸਾਡੀ ਹੋਸ਼ ਤੋਂ ਪਹਿਲਾਂ ਦੀ ਗੱਲ ਆ, ਤੁਹਾਡੀ ਹੋਸ਼ ਤੋਂ ਪਹਿਲਾਂ ਦੀ ਗੱਲ ਆ, ਪਰ ਤੁਸੀਂ ਸੁਣਿਆ? ਹਾਂਜੀ ਸੁਣਿਆ ਜੀ। ਇਹ ਬਜ਼ੁਰਗੋ ਕਾਹਦੇ ਪੱਥਰ ਆ ਜਿਹੜੇ? ਇਹ ਪੱਥਰ ਇੱਥੋਂ ਨਿਕਲੇ ਥੱਲੇ ਪੈਲੀ ਤੋਂ ਜੀ। ਇਹ ਤਾਂ ਬੜੇ ਬੜੇ ਵੱਡੇ ਆ, ਬੜੇ ਬੜੇ ਤਗੜੇ ਹੈਗੇ, ਸਾਰੇ ਨਾਨਕਸ਼ਾਹੀ ਇੱਟ ਦੇ ਹੀ ਬਣੇ ਹੋਏ ਆ? ਹਾਂਜੀ ਹਾਂਜੀ, ਨਾਨਕਸ਼ਾਹੀ ਦੇ ਸਾਰੇ ਜੀ। ਤੇ ਇੱਥੇ ਕੁਛ ਹੋਰ ਵੀ ਬਣਿਆ ਸੀਗਾ? ਨਹੀਂ ਹੋਰ ਨਹੀਂ ਬਣਿਆ, ਸਾਡੇ ਬਾਪੂ ਇਹਨਾਂ ਨੂੰ ਦੱਸ ਦਿੰਦੇ ਵੀ ਨਾਨਕਸ਼ਾਹੀ ਇੱਟਾਂ ਬੜੀਆਂ ਨਿਕਲਦੀਆਂ ਹੁੰਦੀਆਂ ਇੱਥੋਂ। ਇੱਥੋਂ? ਹਾਂਜੀ ਹਾਂਜੀ। ਹੋਰ ਵੀ ਇੱਥੇ ਕੁਛ ਹੈਗਾ ਸੀ? ਪਾਣੀ ਪੀਣ ਵਾਸਤੇ ਜਿਹੜੀਆਂ ਹੁੰਦੀਆਂ ਰੋਟੀਆਂ ਉਹ ਦੱਸ ਦਿੰਦੇ ਸਾਨੂੰ। ਉਹ ਇੱਥੇ ਲੱਗੀਆਂ ਹੁੰਦੀਆਂ? ਹਾਂਜੀ ਹਾਂਜੀ ਇੱਥੇ। ਤੁਸੀਂ ਨਹੀਂ ਪਰ ਉਹਨਾਂ ਦਾ ਪਾਣੀ ਪੀਤਾ? ਨਾ ਨਾ। 60 ਸਾਲ ਦੀ ਤੁਹਾਡੀ ਉਮਰ ਹੈ? ਹਾਂ 60 ਸਾਲ ਦੀ। ਚਲੋ ਤੋ ਆਹ ਪੁਰਾਣੀਆਂ ਗੱਲਾਂ ਹੋ ਗਈਆਂ ਜੀ। ਸੋ ਵੇਖਿਆ ਜਾਏ ਤੇ ਮਹਾਰਾਜਾ ਰਣਜੀਤ ਸਿੰਘ ਦੇ ਸਹੁਰੇ ਲੱਗਦੇ ਹਨ ਗੁਰਬਖਸ਼ ਸਿੰਘ, ਜਿਹੜੇ ਇੱਥੇ ਚੜ੍ਹਾਈ ਕੀਤੇ ਹਨ। ਸੋ ਜ਼ਰੂਰ ਹੋ ਸਕਦਾ ਉਸ ਵੇਲੇ ਇੱਥੇ ਕੋਈ ਖਾਸ ਇਮਾਰਤਾਂ ਬਣੀਆਂ ਹੋਣ, ਖਾਸ ਯਾਦਗਾਰਾਂ ਬਣੀਆਂ ਹੋਣ ਸ਼ੇਰੇ ਪੰਜਾਬ ਜੀ ਦੇ ਟਾਈਮ ਦੇ ਉੱਤੇ। ਖੂਹ ਖਤਮ ਹੋ ਗਿਆ, ਬਾਰਾਂਦਾਰੀ ਖਤਮ ਹੋ ਗਈ, ਅਤੇ ਛੱਪੜੀ ਕਹਿ ਲਓ, ਸਰੋਵਰ ਕਹਿ ਲਓ, ਤਲਾਬ ਕਹਿ ਲਓ, ਉਹ ਵੀ ਖਤਮ ਹੋ ਗਿਆ। ਖਤਮ ਕਰ ਕੌਣ ਰਿਹਾ? ਅਸੀਂ ਆਪ। ਸਿੱਖਾਂ ਦਾ ਰਾਜ ਹੀ ਨਹੀਂ ਖਤਮ ਹੋਇਆ, ਰਾਜ ਦੀਆਂ ਨਿਸ਼ਾਨੀਆਂ ਵੀ ਖਤਮ ਹੋ ਰਹੀਆਂ। ਲੋੜ ਹੈ ਇਸ ਗੱਲ ਨੂੰ ਆਪਾਂ ਸਿੱਖ ਆਪਣੇ ਇਤਿਹਾਸ ਨੂੰ ਪੜ੍ਹਨਾ ਸ਼ੁਰੂ ਕਰੀਏ। ਵੀਰੋ ਤੁਸੀਂ ਪਿੰਡ ਦੇ ਰਹਿਣ ਵਾਲੇ ਆ, ਗੱਲ ਕਰਿਆ ਕਰੋ ਪਿੰਡ ਦੇ ਵਿੱਚ ਵੀ, ਭਾਈ ਇਤਿਹਾਸਕ ਥਾਂ ਇਹਨਾਂ ਨੂੰ ਸਾਂਭੀਏ। ਚਲੋ ਠੀਕ ਆ, ਪੈਲੀਆਂ ਹੁਣ ਵਸਣ ਵਾਸਤੇ ਵਾਹੁਣੀਆਂ, ਕੋਈ ਨਾ ਕੋਈ ਥੋੜ੍ਹੀਆਂ ਨਿਸ਼ਾਨੀਆਂ ਜਿਹੜੀਆਂ ਬਚੀਆਂ ਉਹਨਾਂ ਨੂੰ ਸੰਭਾਲਿਆ ਜਾਵੇ। ਬਾਕੀ ਸੰਗਤ ਜੀ ਹਾਲਾਤ ਇਹ ਇਸ ਪਿੰਡ ਦੇ ਹੀ ਨਹੀਂ ਆ, ਤੁਹਾਡੇ ਅਤੇ ਮੇਰੇ ਸਾਰੇ ਪਿੰਡਾਂ 'ਚ ਇਹੀ ਸਾਡੀ ਹਿਸਟਰੀ ਦੇ ਹਾਲਾਤ ਆ, ਕਿਉਂਕਿ ਅਸੀਂ ਪੜ੍ਹਨਾ ਛੱਡ ਗਏ। ਗੁਰੂ ਸਾਹਿਬ ਕਿਰਪਾ ਕਰਨ, ਆਓ ਹੁਣ ਅੱਗੇ ਚੱਲਦੇ ਹਾਂ। ਜਹਾਦਪੁਰ ਦੇ ਮਾਣ ਮੱਤੇ ਇਤਿਹਾਸ ਦੀ ਸਾਂਝ ਪਾਉਣ ਤੋਂ ਬਾਅਦ ਸੰਗਤ ਜੀ, ਇਸੇ ਇਲਾਕੇ ਵਿੱਚ ਇੱਕ ਸਿੱਖ ਇਤਿਹਾਸ ਨਾਲ ਜੁੜਿਆ ਹੋਇਆ ਹੋਰ ਪੰਨਾ ਹੈ। ਥੋੜ੍ਹੀ ਅੱਗੇ ਆਈਏ ਮੈਤੇ ਵੱਲ ਨੂੰ ਤਾਂ ਮੇਨ ਰੋਡ ਦੇ ਉੱਤੇ ਹੀ ਪਿੰਡ ਹੈ ਜੀ ਰੰਗੜ ਨੰਗਲ। ਅਸਲ ਦੇ ਵਿੱਚ ਇਸ ਪਿੰਡ ਦਾ ਦੱਸਦੇ ਸੀ ਨਾਂ ਸੀ ਰੰਗਲ ਮੰਗਲ, ਉੱਥੋਂ ਫਿਰ ਹੌਲੀ ਹੌਲੀ ਬਦਲਦਾ ਰੰਗੜ ਨੰਗਲ, ਅਤੇ ਹੁਣ ਤਾਂ ਇਸ ਇਲਾਕੇ ਵਿੱਚ ਕਿੰਨੇ ਹੀ ਨੰਗਲ ਹਨ। ਇੱਥੇ ਦਾ ਇਤਿਹਾਸ ਵੀ ਉਹਨਾਂ ਸਮਿਆਂ ਦਾ ਹੀ ਦੱਸਿਆ ਜਾਂਦਾ ਹੈ, ਪਰ ਥੋੜ੍ਹਾ ਪਿੱਛੋਂ ਸ਼ੁਰੂ ਕਰਨਾ ਪਏਗਾ। ਇੱਥੇ ਦੇ ਜਿਹੜੇ ਪਰਿਵਾਰ ਦੀ ਅਸੀਂ ਗੱਲ ਕਰਨ ਲੱਗੇ ਹਾਂ, ਇਹ ਹਵੇਲੀ ਦੀਆਂ ਫੋਟੋਆਂ ਤੁਹਾਡੇ ਨਾਲ ਸਾਂਝੀਆਂ ਹੋ ਰਹੀਆਂ ਹਨ। ਇਸ ਹਵੇਲੀ 'ਚ ਅੱਜ ਵੀ ਰਹਿੰਦੇ ਭਾਈ ਸਾਹਿਬ ਜੀਤ ਸਿੰਘ ਜੀ, ਬਹੁਤ ਹੀ ਪਿਆਰੇ ਇਨਸਾਨ,
ਬਹੁਤ ਉਹਨਾਂ ਨੇ ਲੰਮਾ ਸਮਾਂ ਸਾਡੇ ਲਈ ਕੱਢ ਕੇ ਸਾਨੂੰ ਬਹੁਤ ਸਾਰੀਆਂ ਪਿਆਰੀਆਂ ਪਿਆਰੀਆਂ ਗੱਲਾਂ ਸੁਣਾਈਆਂ ਇਤਿਹਾਸਕ ਪੱਖ ਦੀਆਂ, ਪਰ ਬੜੀਆਂ ਥੋੜ੍ਹੀਆਂ ਤੁਹਾਡੇ ਨਾਲ ਸਾਂਝੀਆਂ ਕਰਨ ਲੱਗੇ ਹਾਂ। ਇਹਨਾਂ ਦੱਸਿਆ ਕਿ ਪਰਿਵਾਰ ਅਸਲ 'ਚ ਬੀਕਾਨੇਰ ਵੱਲੋਂ ਆਇਆ ਸੀ ਕਿਸੇ ਸਮੇਂ। ਜਦੋਂ ਉਹ ਇੱਕ ਕਬੀਲੇ ਵਾਂਗ ਇੱਥੇ ਆਣ ਕੇ ਵਸਿਆ ਤਾਂ ਜਿਹੜੇ ਆਲੇ ਦੁਆਲੇ ਦੇ ਲੋਕ ਸੀਗੇ ਉਹ ਉਹਨਾਂ ਨੇ ਇਹਨਾਂ ਨੂੰ ਟਿਕਣ ਨਾ ਦਿੱਤਾ, ਇਹ ਆਮ ਚੱਲਦਾ ਸੀ ਉਦੋਂ। ਅਤੇ ਧੋਖਾ ਕੀ ਕੀਤਾ ਕਿ ਇਹਨਾਂ ਨੂੰ ਕਿਹਾ ਤੁਸੀਂ ਨਵੇਂ ਆਏ ਹੋ, ਨਿਉਤਾ ਦਿੱਤਾ ਖਾਣੇ ਵਾਸਤੇ, ਖਾਣੇ ਵਾਸਤੇ ਨਿਉਤਾ ਦਿੱਤਾ ਅਤੇ ਕਿਹਾ ਸਾਰੇ ਜੀਆਂ ਨੂੰ ਲੈ ਕੇ ਆਇਓ। ਉਹ ਸਾਰੇ ਜਾਣੇ ਚਲੇ ਗਏ ਅਤੇ ਉੱਥੇ ਉਹਨਾਂ ਨੇ ਬੜਾ ਜੀਓ ਆਇਆ ਕਿਹਾ, ਮੁੜ ਕੇ ਇੱਕ ਵੱਡੀ ਚਾਦਰ ਵਿਛਾਈ ਸੀ ਖੂਹ ਪੁੱਟ ਕੇ ਉਹਦੇ ਉੱਤੇ। ਜਦੋਂ ਆਲੇ ਦੁਆਲੇ ਉਹਨਾਂ ਨੂੰ ਘੇਰਾ ਪਾ ਲਿਆ ਜਿਹੜੇ ਇਹ ਲੋਕ ਆਏ ਸੀ ਰੋਟੀ ਖਾਣ, ਇਹਨਾਂ ਨੇ ਜਦੋਂ ਚਾਦਰ 'ਤੇ ਗਏ ਖੂਹ 'ਚ ਡਿੱਗਣੇ ਸ਼ੁਰੂ ਹੋ ਗਏ, ਜਿਹੜੇ ਡਿੱਗ ਪਏ ਆਪਣੇ ਆਪ ਠੀਕ ਹੈ, ਜਿਹੜੇ ਨਹੀਂ ਡਿੱਗੇ ਉਹਨਾਂ ਨੂੰ ਧੱਕੇ ਨਾਲ ਖੂਹ 'ਚ ਸੁੱਟ ਕੇ ਅਤੇ ਇਹਨਾਂ ਲੋਕਾਂ ਨੂੰ ਮਾਰ ਦਿੱਤਾ। ਇਹ ਕਬੀਲਾ ਹੀ ਜਿਵੇਂ ਖਤਮ ਹੋ ਜਾਂਦਾ, ਇੱਦਾਂ ਦੀ ਕਹਾਣੀ ਉਹਨਾਂ ਨੇ ਭਾਈ ਸਾਹਿਬ ਜੀ ਨੇ ਦੱਸੀ। ਪਰ ਇੱਕ ਔਰਤ ਘਰ ਵਿੱਚ ਉਹ ਰਹਿ ਗਈ ਸੀਗੀ ਜਿਸ ਨੂੰ ਬੱਚਾ ਪੈਦਾ ਹੋਣ ਵਾਲਾ ਸੀ। ਉਹ ਔਰਤ ਜਦੋਂ ਉਹਨੂੰ ਪਤਾ ਲੱਗਾ ਕਿ ਇੱਦਾਂ ਸਾਰਾ ਪਰਿਵਾਰ ਮਾਰ ਦਿੱਤਾ ਹੈ, ਉਹ ਇੱਥੋਂ ਬਚ ਬਚਾ ਕੇ ਨਿਕਲ ਗਈ ਅਤੇ ਆਪਣੇ ਪੇਕੇ ਪਿੰਡ ਚਲੇ ਗਈ। ਉਹਦੇ ਘਰ ਪੁੱਤਰ ਪੈਦਾ ਹੋਇਆ, ਪਰ ਪੁੱਤਰ ਦਾ ਕਿਉਂਕਿ ਕੋਈ ਘਰ ਬਾਹਰ ਨਹੀਂ ਸੀ, ਕੋਈ ਵੱਡਾ ਵਡੇਰਾ ਨਹੀਂ ਸੀ, ਉਹਨੇ ਆਪਣੇ ਪੁੱਤਰ ਦਾ ਨਾਂ ਰੱਖਿਆ ਨਾ ਥਾ। ਉੱਥੋਂ ਫਿਰ ਹੌਲੀ ਹੌਲੀ ਬਣ ਗਿਆ ਨੱਥਾ। ਸੋ ਇਹ ਨਾ ਥਾ ਜਿਹੜਾ ਬੱਚਾ ਸੀ ਜਦੋਂ ਜਵਾਨ ਹੋਇਆ, ਇਹਨੂੰ ਕੰਨਾਂ 'ਚ ਬਾਹਰੋਂ ਗੱਲ ਪਤਾ ਲੱਗੀ ਕਿ ਇਹਦਾ ਪਰਿਵਾਰ ਬੜਾ ਵੱਡਾ ਹੁੰਦਾ ਸੀ। ਇਹਨੇ ਮਾਂ ਤੋਂ ਪੁੱਛਿਆ, ਮਾਂ ਨੇ ਕੁਛ ਨਾ ਦੱਸਿਆ, ਪਰ ਹੌਲੀ ਹੌਲੀ ਲੱਭਦਾ ਲੱਭਦਾ ਫਿਰ ਆਪਣੇ ਪਰਿਵਾਰ ਦੀ ਖੋਜ ਕਰਦਿਆ ਇਹ ਇੱਥੇ ਆਇਆ। ਇਸ ਨੌਜਵਾਨ ਦੇ ਪਿਤਾ ਦਾ ਨਾਂ ਹੀ ਰਨ ਦਿਓ, ਉਹਨੂੰ ਮਾਰ ਦਿੱਤਾ ਗਿਆ ਸੀ। ਜਦੋਂ ਇਸ ਪਿੰਡ 'ਚ ਆਇਆ ਤਾਂ ਕਿਸੇ ਪੰਡਿਤ ਨੂੰ ਇਹਨੇ ਪੁੱਛਿਆ ਵੀ ਇਹ ਪਿੰਡ ਕਿਹੜਾ ਹੈ, ਇੱਦਾਂ ਕੋਈ ਗੱਲ ਪੁੱਛੀ ਤਾਂ ਪੰਡਿਤ ਕਹਿੰਦਾ ਤੂੰ ਰਨ ਦਿਓ ਦਾ ਪੁੱਤਰ ਹੈ। ਇਹ ਕਹਿੰਦਾ ਮੈਂ ਰਨ ਦਿਓ ਦਾ ਪੁੱਤਰ ਹਾਂ। ਕਹਿੰਦਾ ਤੂੰ ਕਿਵੇਂ ਪਛਾਣ ਲਿਆ? ਕਹਿੰਦਾ ਬਸ ਇਹ ਨਾ ਪੁੱਛ, ਬਸ ਇੱਥੋਂ ਚਲਿਆ ਜਾ, ਤੈਨੂੰ ਮਾਰ ਦੇਣਗੇ ਪਿੰਡ ਵਾਲੇ। ਉਹ ਬੱਚਾ, ਉਹਨੇ ਕਿਹਾ ਵੀ ਕੀ ਗੱਲ ਹੈ? ਫਿਰ ਉਹਨੇ ਜਾਣਨ ਦੀ ਕੋਸ਼ਿਸ਼ ਕੀਤੀ, ਕਹਿੰਦਾ ਹੁਣ ਮੈਂ ਮਰਨ ਨਹੀਂ ਆਇਆ, ਮਾਰਨ ਆਇਆ। ਉਸ ਬੱਚੇ ਨੇ, ਨਾਥੇ ਨੇ ਜਾ ਕੇ ਸ੍ਰੀ ਅਕਾਲ ਤਖਤ ਸਾਹਿਬ ਅਕਾਲੀ ਫੂਲਾ ਸਿੰਘ ਹੁਣਾਂ ਕੋ ਗੁਜ਼ਾਰਿਸ਼ ਕੀਤੀ ਕਿ ਕਿੱਦਾਂ ਉਹਦਾ ਸਾਰਾ ਪਰਿਵਾਰ ਜਿਹੜਾ ਸੀ ਉਹ ਮਾਰ ਦਿੱਤਾ ਗਿਆ ਸੀ, ਤੁਸੀਂ ਮੇਰੀ ਮਦਦ ਕਰੋ। ਅਕਾਲੀ ਫੂਲਾ ਸਿੰਘ ਨੇ ਕਿਹਾ ਤੁਸੀਂ ਅੰਮ੍ਰਿਤ ਛਕੋ। ਉਹ ਫਿਰ ਅੰਮ੍ਰਿਤ ਛਕ ਕੇ ਸਰਦਾਰ ਨੱਥਾ ਸਿੰਘ ਕਹਾਇਆ, ਉਹ ਮੁੜ ਕੇ ਅਕਾਲੀ ਫੂਲਾ ਸਿੰਘ ਜੀ ਨੇ ਉਹਨਾਂ ਨੂੰ ਸਿੰਘ ਦਿੱਤੇ ਕੁਛ ਜਿਹੜੇ ਇੱਥੇ ਆ ਗਏ। ਅਕਾਲੀ ਫੂਲਾ ਸਿੰਘ ਜੀ ਨੇ ਕਿਹਾ ਤੁਸੀਂ ਜਾ ਕੇ ਪਹਿਰਾ ਲਾ ਦਿਓ ਉੱਥੇ, ਬਾਕੀ ਦਾ ਬਾਅਦ ਵਿੱਚ ਵੇਖਾਂਗੇ। ਇੱਥੇ ਆਣ ਕੇ ਇੱਕ ਸਿੰਘਾਂ ਨੇ ਖੂਹ ਲਾਇਆ ਸੀ, ਖੂਹ ਤਾਂ ਹੁਣ ਨਹੀਂ ਹੈ, ਉਹ ਪਿੰਡੋਂ ਦੂਜੇ ਪਾਸੇ ਸੀ, ਉਹ ਖੂਹ ਲਾਇਆ ਅਤੇ ਸੰਗਤ ਜੀ, ਉਸ ਨੂੰ ਕਿਹਾ ਜਾਂਦਾ ਸੀ ਸਿੰਘਾਂ ਵਾਲਾ ਖੂਹ। ਮੁੜ ਕੇ ਲੋਕਲ ਲੋਕਾਂ ਨੇ ਸਿੰਘ ਹੋਣ ਕਰਕੇ ਉਹਨਾਂ ਦਾ ਵਿਰੋਧ ਨਹੀਂ ਕੀਤਾ, ਸਗੋਂ ਇਹਨਾਂ ਦੇ ਨਾਲ ਆਪਸੀ ਮੇਲਜੋਲ ਵਧਾਉਣ ਦੀ ਕੋਸ਼ਿਸ਼ ਕੀਤੀ। ਇਹੀ ਸਰਦਾਰ ਨੱਥਾ ਸਿੰਘ ਦੇ ਮੁੜ ਕੇ ਪੁੱਤਰ ਹੋਏ ਕਰਮ ਸਿੰਘ ਅਤੇ ਧਰਮ ਸਿੰਘ। ਅਤੇ ਜਿਹੜੇ ਕਰਮ ਸਿੰਘ ਸਨ ਉਹਨਾਂ ਨੇ ਫਿਰ ਬਹੁਤ ਮੱਲਾਂ ਮਾਰੀਆਂ, ਉਹ ਇਸ ਇਲਾਕੇ ਵਿੱਚ ਉਹਨਾਂ ਨੇ ਆਪਣਾ ਰਾਜ ਕੀਤਾ। ਇਸ ਇਲਾਕੇ 'ਚ ਉਹਨਾਂ ਨੇ ਇੱਕ ਕਿਲ੍ਹਾ ਬਣਾਇਆ ਸੀ ਬੜਾ ਮਜ਼ਬੂਤ, ਇੱਕ ਇਹ ਜਿਹੜੀ ਹਵੇਲੀ ਤੁਸੀਂ ਦੇਖ ਰਹੇ ਇਹ ਵੀ ਬਣਾਈ ਸੀ। ਹਵੇਲੀ ਤਾਂ ਅੱਜ ਵੀ ਕਾਇਮ ਹੈ ਔਰ ਭਾਈ ਸਾਹਿਬ ਸਿੰਘ ਜੀ ਇਹਨੂੰ ਬਹੁਤ ਸਵਾਰ ਰਹੇ ਹਨ, ਪਰ ਜਿਹੜਾ ਕਿਲ੍ਹਾ ਸੀ ਉਹ ਜਿਹੜਾ ਮੇਨ ਰੋਡ ਹੈ ਨਾ ਬਟਾਲੇ ਵਾਲਾ, ਉਹਦੇ ਦੂਜੇ ਪਾਸੇ ਸੀ ਅਤੇ ਉਹ ਕਿਲ੍ਹਾ ਤਾਂ ਬਿਲਕੁਲ ਅੰਗਰੇਜ਼ਾਂ ਦੇ ਸਮੇਂ 'ਤੇ ਤਹਿਸ ਨਹਿਸ ਹੋ ਗਿਆ। ਜ਼ਿਆਦਾ ਡਿਟੇਲ 'ਚ ਨਹੀਂ ਜਾਵਾਂਗੇ। ਸਰਦਾਰ ਕਰਮ ਸਿੰਘ ਹੋਣਾ ਦੀ ਘਨੱਈਆ ਮਿਸਲ ਦੇ ਨਾਲ ਵੀ ਸਾਂਝ ਰਹੀ, ਉਸ ਤੋਂ ਬਾਅਦ 'ਚ ਮਹਾਰਾਜਾ ਰਣਜੀਤ ਸਿੰਘ ਜੀ ਦੇ ਨਾਲ ਵੀ ਸਾਂਝ ਰਹੀ, ਉਹਨਾਂ ਤੋਂ ਬਾਅਦ 'ਚ ਉਹਨਾਂ ਦੀ ਫੌਜਾਂ ਦੇ ਵਿੱਚ ਵੀ ਇਹ ਫੌਜਦਾਰ ਰਹੇ। ਇਸ ਸਰਦਾਰ ਕਰਮ ਸਿੰਘ ਜੀ ਨੇ ਅੰਮ੍ਰਿਤਸਰ ਵਿੱਚ ਇੱਕ ਏਰੀਆ ਜਿਵੇਂ ਵਸਾਇਆ ਸੀ ਉਹਨੂੰ ਕਟੜਾ ਕਰਮ ਸਿੰਘ ਕਹਿੰਦੇ ਹਨ। ਅਤੇ ਸੰਗਤ ਜੀ, ਇਹ ਕਰਮ ਸਿੰਘ ਜੀ ਤੋਂ ਬਾਅਦ 'ਚ ਇਹਨਾਂ ਦੇ ਪੁੱਤਰ ਜਮੀਅਤ ਸਿੰਘ, ਉਹ ਵੀ ਸ਼ੇਰੇ ਪੰਜਾਬ ਦੀ ਫੌਜ ਵਿੱਚ ਰਹੇ, ਜਿਹੜੇ ਆਪਣੇ ਭਰਾ ਰਾਮ ਸਿੰਘ ਦੇ ਨਾਲ ਹਜ਼ਾਰੇ ਦੀ ਲੜਾਈ ਦੇ ਵਿੱਚ ਮੁੜ ਕੇ ਮਾਰੇ ਗਏ ਸਨ। ਅੱਜ ਇਹ ਪਰਿਵਾਰ ਬਹੁਤ ਵੱਡਾ ਹੈ, ਵੱਖੋ ਵੱਖਰੇ ਥਾਵਾਂ 'ਤੇ ਵੱਸਦਾ ਹੈ, ਪਰ ਇਹ ਪੁਰਾਤਨ ਹਵੇਲੀ ਹੈ ਨਾ। ਇੰਨਾ ਵਧੀਆ ਲੱਗਾ ਭਾਈ ਸਾਹਿਬ ਜੀਤ ਸਿੰਘ ਜੀ ਨੂੰ, ਉਹਨਾਂ ਦੇ ਅੰਦਰੋਂ ਇਮੋਸ਼ਨ ਸੀ ਜਿਹੜਾ ਪੁਰਾਤਨਤਾ ਦਾ, ਅਤੇ ਆਪਣੇ ਪਿਤਾ ਪੁਰਖੀ ਜਿਹੜਾ ਪਰਿਵਾਰ ਹੋਵੇ ਉਹਦਾ ਹੋਣਾ ਚਾਹੀਦਾ, ਉਹ ਬਹੁਤ ਘੱਟ ਵੇਖਣ ਨੂੰ ਮਿਲਦਾ। ਉਹ ਇਮੋਸ਼ਨ ਉਹ ਅੱਜ ਵੀ ਆਪਣੇ ਹਿਰਦੇ ਅੰਦਰ ਸਾਂਭ ਕੇ ਰੱਖਿਆ, ਉਹ ਮਾਣ ਉਹਨਾਂ ਦੇ ਅੱਜ ਵੀ ਮੋਢਿਆਂ ਦੇ ਉੱਤੇ ਹੈ। ਪੁਰਾਣੀ ਹਵੇਲੀ ਦੇ ਵਿੱਚ ਰਹਿ ਰਹੇ ਹਨ ਔਰ ਉਸੇ ਨੂੰ ਹੀ ਮੁਰੰਮਤ ਕਰਾ ਰਹੇ ਹਨ। ਬੜਾ ਹੀ ਉਹਨਾਂ ਨੂੰ ਮਿਲ ਕੇ ਮਾਣ ਮਹਿਸੂਸ ਹੋਇਆ, ਕਿਉਂਕਿ ਪੰਜਾਬੀ ਅਸੀਂ ਆਪਣੇ ਇਤਿਹਾਸ ਨੂੰ, ਆਪਣੇ ਵਿਰਸੇ ਨੂੰ, ਆਪਣੀ ਵਿਰਾਸਤ ਨੂੰ, ਆਪਣੇ ਧਰਮ ਨੂੰ ਅਣਗੌਲਿਆ ਕਰ ਰਹੇ ਹਾਂ। ਗੁਰੂ ਸਾਹਿਬ ਕਿਰਪਾ ਕਰਨ, ਰੰਗੜ ਨੰਗਲ ਜੀ ਮੇਨ ਰੋਡ ਦੇ ਉੱਤੇ ਹੀ ਇਹ ਹੈ ਜੀ। ਕਦੇ ਜੇ ਤੁਹਾਨੂੰ ਸਮਾਂ ਮਿਲੇ
ਤੇ ਬਟਾਲੇ ਵੱਲੋਂ ਜਦੋਂ ਤੁਸੀਂ ਆਓਗੇ ਮਹਿਤੇ ਵੱਲ ਨੂੰ ਤੇ ਰੰਗੜ ਨੰਗਲ ਦੇ ਵਿੱਚ ਖੱਬੇ ਨੂੰ ਇੱਕ ਰੋਡ ਮੁੜਦੀ ਹੈ, ਉੱਥੇ ਹੀ ਇਹ ਪੁਰਾਣੀ ਹਵੇਲੀ ਹੈ। ਭਾਵੇਂ ਬਾਹਰੋਂ ਹੀ ਦਰਸ਼ਨ ਕਰਕੇ ਜਾਣਾ, ਬਾਕੀ ਇਤਿਹਾਸ ਬਹੁਤ ਲੰਬਾ ਹੈ। ਕਦੀ ਤੁਸੀਂ ਸਾਹਿਬਜੀਤ ਸਿੰਘ ਜੀ ਕੋਲ ਆਏ ਤਾਂ ਉਹ ਤੁਹਾਨੂੰ ਬਹੁਤ ਸਾਰਾ ਇਤਿਹਾਸ ਸੁਣਾਉਣਗੇ। ਔਰ ਉਹਨਾਂ ਨੇ ਬੜੇ ਗੁਰਮੁਖ ਪਿਆਰਿਆਂ ਦੀਆਂ ਸੰਗਤਾਂ ਕੀਤੀਆਂ ਹਨ। ਉਹਨਾਂ ਦੇ ਨਾ ਉੱਥੇ ਅੰਬੈਸਡਰ ਕਾਰ ਖੜ੍ਹੀ ਹੈ ਅਤੇ ਉਹ ਦੱਸ ਰਹੇ ਸੀ ਕਿਵੇਂ ਇੱਕ ਵਾਰ ਬਾਬਾ ਠਾਕੁਰ ਸਿੰਘ ਜੀ ਟਕਸਾਲ ਦੇ ਮੁਖੀ ਸੀ ਜਿਹੜੇ, ਉਹਨਾਂ ਨੇ ਉਹਦੇ ਵਿੱਚ ਸਵਾਰੀ ਕੀਤੀ ਸੀਗੀ ਅਤੇ ਟਕਸਾਲ ਦੇ ਨਾਲ ਵੀ ਬੜੀ ਨੇੜਤਾ ਰਹੀ ਹੈ, ਸਿੱਖੀ ਦੇ ਨਾਲ ਵੀ ਉਹਨਾਂ ਦੀ ਨੇੜਤਾ ਹੈ। ਇਹ ਮਾਣ ਮੱਤਾ ਇਤਿਹਾਸ ਹੈ। ਇਸ ਵੀਡੀਓ ਦੀ ਇੱਥੇ ਤੱਕ ਹੀ ਤੁਹਾਡੇ ਨਾਲ ਸਾਂਝ ਹੈ। ਚੈਨਲ ਨਿਸ਼ਾਨ ਸਿੰਘ ਆਸਟ੍ਰੇਲੀਆ ਸਬਸਕ੍ਰਾਈਬ ਜ਼ਰੂਰ ਕਰੋ, ਹੋਰ ਭੈਣ ਭਰਾਵਾਂ ਨੂੰ ਜ਼ਰੂਰ ਦੱਸੋ। ਅੱਗੇ ਜਿਵੇਂ ਗੁਰੂ ਸਾਹਿਬ ਲੈ ਕੇ ਜਾਣਗੇ ਤੁਹਾਡੇ ਨਾਲ ਸਾਂਝਾਂ ਪੈਂਦੀਆਂ ਰਹਿਣਗੀਆਂ ਜੀ। ਫਤਿਹ ਬੁਲਾਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।